हाँ जी दोस्तों, सत श्री अकाल, मैं अमन धालीवाल एंड वेलकम टू माई ब्लॉग। सो दोस्तों, अज मैं गल कर जा रहा SDS प्रोग्राम की, जिहड़ा हैगा स्टूडेंट डायरेक्ट स्ट्रीम प्रोग्राम। सो इहदे बारे मैं तुहानू अज दसूंगा। सो ये बेसिकली ब्लॉग है उन्होंने दोस्तों लई जिहड़े मेरे वीर अपने इंडिया तो स्टडी वीज़ा लवा के इत्थे आ रहे हैं, पर मैं चाहुंना कि तुहानू सारी इनफॉर्मेशन होए पहलां तो ही, ताकि तुसीं जे किसी एजेंट तो भी अपनी फाइल लवाउंदे हो तां तुहानू सारा कुछ पता होए पहलां, हैना, कि किहड़े आपां कॉलेज 'च जाणा है, की रिक्वायरमेंट्स ने, की प्रोसैस है, किहड़े-किहड़े स्टैप्स तुसीं फॉलो करने आ। सो उन्हां चीज़ां बारे तुहानू सारा पता होना चाहिए। सो भाई शुरू कर जा रहे हैं SDS प्रोग्राम, जिहड़ा स्टूडेंट डायरेक्ट स्ट्रीम प्रोग्राम, जिहड़ा कि 2018 दे विच शुरू होया सीगा। सो पहला जिहड़ा प्रोग्राम हुंदा सीगा उह हुंदा सीगा SPP प्रोग्राम, स्टूडेंट पार्टनरशिप प्रोग्राम हुंदा सीगा। सो जिहदे अंडर की सीगा कि 47 कॉलेजेस आउंदे हुंदे सीगे, पर हुण जिहड़ा SDS जिहड़ा प्रोग्राम शुरू कीता इन्हां ने 2018 च, उहदे च की है कि जिहड़े नंबर ऑफ कॉलेजेस ने उह वधाते ने, ते हुण घट्टो घट 400 दे नेड़े 400 जिहड़े कॉलेजेस ने जिहड़े SDS प्रोग्राम दे अंडर आउंदे ने। सो जिहड़े कंट्रीज़ SDS प्रोग्राम दे अंडर आउंदे ने उह हैगे ने इंडिया, चाइना, फिलीपींस ते वियतनाम, राइट। सो कैनेडियन गवर्नमेंट दा की सीगा कि जिहड़ी कैनेडियन गवर्नमेंट दी इकोनमी आ, बेसिकली ज़्यादातर उह अपने स्टूडेंट्स उत्ते डिपेंड करती है, क्योंकि जिन्ने इंटरनेशनल स्टूडेंट्स अपने इत्थे आणगे उन्नी इकोनमी बूस्ट करेगी इन्हां दी। सो तां करके इन्हां ने आ चार जिहड़े कंट्रीज़ ने इन्हां नूं मतलब अलाउ किया कि हाँ वध तों वध स्टूडेंट्स इत्थे आण इन्हां कंट्रीज़ दे उत्तों। बेसिकली की है कि SDS प्रोग्राम दे अंडर जिहड़े रूल्स चेंज होए ने SPP नालों, फस्ट रूल जिहड़ा हैगा उह आपां गल करिए तां IELTS दा, ठीक है। IELTS जिहड़ी SPP प्रोग्राम दे अंडर भी हुंदी सीगी, पर IELTS हुण जिहड़ा इहदे 'च जो चेंज कीता SDS प्रोग्राम 'च, इह है कि तुहानूं ईच मोड्यूल दे विच्चों 6 बैंड्स लैने जरूरी ने, ते ओवरऑल 6 या 6.5 चलणगे, तुहाडे कोई प्रॉब्लम नहीं हैगी। सो जे तुसीं मतलब अप्लाई कर रहे हो अंडरग्रैड प्रोग्राम दे लई या फिर पोस्ट ग्रैड प्रोग्राम दे लई, तां तुहाडे ईच मोड्यूल चों 6 बैंड होने ही लाजमी ने, राइट। एक रिक्वायरमेंट है, इन केस तुहाडे बैंड घट जाते हैं, 5.5 आ जाते हैं, किसी मोड्यूल चों रह जाते हैं, तां इह जरूरी नहीं हैगा वी तुसीं अपनी फाइल नहीं ला सकते। तुसीं ला सकते हो, पर जिहड़ी तुहाडी फाइल का प्रोसैस है वह SDS प्रोग्राम दे अंडर नहीं आऊगा, वो एक जनरल प्रोसैस होगा, जिन्हों प्रोसैसिंग टाइम जिहड़ा जो कनेडियन गवर्नमेंट की वैबसाइट पर मैनशन है 60 डेज़, पर ज़्यादातर उस तो वध ही लगते हैं, ठीक है। पर उस कोई गरंटी भी नहीं होंगी भी थोड़ा वीज़ा मिलेगा या नहीं मिलेगा। सो जिहड़े चांसिज़ ने SDS प्रोग्राम के अंडर वध हुंदे ने। सो तो करके जे इनकेस थोड़े 5.5 बैंड आते भी ने, तो कोशिश करो कि दोबारा टैसट दो, 6 बैंड ईच मोड्यूल चलो। हुण दूजी चीज़ जिहड़ी आ, इहे है कि जिहड़े कॉलेजेस 400 कॉलेजेस या 400 तों वध कॉलेजेस होणगे SDS प्रोग्राम दे अंडर, वो हर एक इंस्टीट्यूट का एक DLI नंबर है, जिन्हों डेजिग्नेटेड लर्निंग इंस्टीट्यूट नंबर कह देंदे ने, ठीक है। वो हर कोई भी प्राइवेट कॉलेज है या फिर पब्लिक कॉलेज है कैनेडा दे विच, वो हर एक नूं DLI नंबर असाइन हैगा, ठीक है। मैं थल्ले वैबसाइट का एक लिंक भी दिता हुआ कनेडियन गवर्नमेंट का, उत्थे क्लिक करके तुसीं जा सकदे हो। मैं थोड़ी देर तक तुहानूं बाद च दिखाऊंगा कि तुसीं किद्दां DLI नंबर चैक कर सकते हो, किहड़ा कॉलेज सर्च कर सकते हो, जे तुसीं किसे कॉलेज अप्लाई किया उहदा DLI नंबर हैगा कि नहीं। सो मेन चीज़ आ, तुहानूं पता होना चाहिए भी जे कोई कॉलेज तुसीं किसे च एडमिशन लै रहे हो तां उत्थे इह लिंक ते जाके चैक करो भी उहदा DLI नंबर प्रॉपर हैगा, जे हैगा तां उह SDS कैटेगरी दे अंडर उह आउंदा हैगा। ते इक चीज़ होर मैं मैनशन करना चाहूँगा SDS प्रोग्राम दा जिहड़ा फायदा उह इह है कि जिहड़े प्रोसैसिंग टाइम है SDS प्रोग्राम दे अंडर, क्या वीज़ा प्रोसैसिंग है वो 45 डेज़ हो जाती है, कि जे तुसीं जनरल अपनी किसी स्टडी वीज़ा लवाते हो किसी होर कैटेगरी, क्या जनरल प्रोसैसिंग टाइम वो 60 या 60 तो वध दिन होंगे होंगे ने। सो प्रोसैसिंग टाइम बहुत घट गया इस। तीजी चीज़ जी मैं मैनशन करना चाहूँगा, एक होर रिक्वायरमेंट SDS प्रोग्राम की, वो हैगी है कि थोड़ू अपनी 1 साल की ट्यूशन फीस है जी भरनी पैनी है वीज़ा अप्लाई करन तो पहला, एप्लीकेशन प्रोसैस करन तो पहला, तो उहदी रिसिप्ट तुहाडे कोल होनी जरूरी है। तो चौथी जिहड़ी रिक्वायरमेंट है SDS प्रोग्राम की, वह हैगी है कि एक GIC सर्टिफिकेट हुंदा जिन्हों ग्रांटेड इन्वेस्टमेंट सर्टिफिकेट कह देंदे ने, ये थोनू बाय करना जरूरी है। जिहड़े 4 बैंक ने जिहड़े डील करते हैं GIC सर्टिफिकेट दे नाल, ठीक है, वह हैगे ने स्कॉशिया बैंक जिहड़ा मेन बैंक है जिथों ज़्यादातर सारे स्टूडेंट्स अपने GIC बाय करते हैं। बाकी होर भी हुण जिहड़े बैंक ने वह आ गए ने इस कैटेगरी च, एक हैगा SBI कैनेडा, इंडिया वाला SBI नहीं, SBI कैनेडा, तो एक CIBC है, तो एक ICICI बैंक है। सो ये 4 बैंक ने जिन्हों तो तुसीं अपना GIC खरीद सकते हो। जिहड़ी अमाउंट आ होएगी है $10,000, क्या $10,000 जिहड़ी GIC आ तुहानू बाय करनी पैनी है, ते उहदी भी तुहानू उह एक रसीद दे देंदे हुंदे आ, क्या उह रसीद भी तुसीं अपनी एप्लीकेशन दे विच लाउणी हुंदी है।
ਇਹ ਵੀ ਇੱਕ ਜ਼ਰੂਰੀ ਕ੍ਰਾਈਟੀਰੀਆ ਐਸ ਡੀ ਐਸ ਪ੍ਰੋਗਰਾਮ ਦਾ। ਫਿਫਥ ਜਿਹੜੀ ਪੁਆਇੰਟ ਆ ਜਿਹੜਾ ਮੈਂ ਮੈਨਸ਼ਨ ਕਰਨਾ ਚਾਹੁੰਦਾ ਉਹ ਹੈਗਾ ਮੈਡੀਕਲ ਦਾ। ਸੋ ਤੁਹਾਨੂੰ ਆਪਣਾ ਇੱਕ ਮੈਡੀਕਲ ਟੈਸਟ ਕਰਵਾਉਣਾ ਪੈਣਾ, ਉਹ ਇੱਕ ਹਫ਼ਤਾ ਪਹਿਲਾਂ ਐਪਲੀਕੇਸ਼ਨ ਲਾਉਣ ਤੋਂ ਤੁਹਾਨੂੰ ਆਪਣਾ ਮੈਡੀਕਲ ਕਰਵਾਉਣਾ ਪੈਣਾ। ਉਹ ਮੈਡੀਕਲ ਦੀ ਵੀ ਜਿਹੜੀ ਕਨਫਰਮੇਸ਼ਨ ਹੈ ਉਹ ਲੱਗੂਗਾ ਵਿੱਚ ਤੁਹਾਡੇ। ਸੋ ਇਹ ਪੰਜ ਚੀਜ਼ਾਂ ਨੇ ਬਾਈ ਜਿਹੜੀਆਂ ਐਸ ਡੀ ਐਸ ਪ੍ਰੋਗਰਾਮ ਦੇ ਅੰਡਰ ਆਉਂਦੀਆਂ ਨੇ। ਸੋ ਇਹ ਐਸ ਡੀ ਐਸ ਪ੍ਰੋਗਰਾਮ ਦਾ ਮੇਨ ਮੋਟਿਵ ਮੇਰਾ ਇਹੀ ਸੀਗਾ ਦੱਸਣ ਦਾ ਵੀ ਜੇ ਤੁਸੀਂ ਕਿਸੇ ਏਜੰਟ ਤੋਂ ਆਪਣੀ ਫਾਈਲ ਲਵਾਉਂਦੇ ਹੋ ਤਾਂ ਐਟਲੀਸਟ ਬਾਈ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿਹੜੇ ਕਾਲਜ 'ਚ ਆਉਣਾ। ਠੀਕ ਹੈ, ਤੁਸੀਂ ਲਿੰਕ 'ਤੇ ਜਾ ਕੇ ਵੈਬਸਾਈਟ 'ਤੇ ਚੈੱਕ ਕਰੋ ਵੀ ਤੁਹਾਡਾ ਉਹ ਕਾਲਜ ਬੇਸਿਕਲੀ ਉੱਥੇ ਹੈਗਾ, ਉਹਦਾ ਡੀ ਐਲ ਆਈ ਨੰਬਰ ਹੈਗਾ। ਅਤੇ ਇੱਕ ਹੋਰ ਇੰਪੋਰਟੈਂਟ ਚੀਜ਼, ਜਿਹੜੇ ਕਾਲਜ ਦੇ ਆਹ ਜਿਹੜਾ ਮੈਂ ਲਿੰਕ ਦਿੱਤਾ ਮੈਂਸ਼ਨ ਕੀਤਾ ਥੱਲੇ, ਉੱਥੇ ਜਾ ਕੇ ਉਹਦੇ ਨਾਲ ਇੱਕ ਪੋਸਟ ਗ੍ਰੈਜੂਏਟ ਵਰਕ ਪਰਮਿਟ ਵੀ ਦਿੱਤਾ ਹੋਇਆ। ਠੀਕ ਹੈ, ਯੈਸ ਅਤੇ ਨੋ, ਤੁਸੀਂ ਕਾਲਜ ਦੇਖ ਸਕਦੇ ਹੋ, ਆਪਣਾ ਉਹਦਾ ਡੀ ਐਲ ਆਈ ਨੰਬਰ ਦੇਖ ਸਕਦੇ ਹੋ, ਤਾਂ ਇਹ ਵੀ ਚੈੱਕ ਕਰ ਸਕਦੇ ਹੋ ਕਿ ਉਸ ਤੋਂ ਬਾਅਦ ਉਹ ਕਾਲਜ ਦੇ ਕੋਰਸ ਕਰਨ ਤੋਂ ਬਾਅਦ, ਕਾਲਜ 'ਚੋਂ ਪੜ੍ਹਨ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲ ਸਕਦਾ ਕਿ ਨਹੀਂ। ਉੱਥੇ ਕੈਨੇਡੀਅਨ ਗਵਰਨਮੈਂਟ ਨੇ ਮੈਂਸ਼ਨ ਕੀਤਾ ਹੋਇਆ, ਇਹ ਵੀ ਇੱਕ ਜ਼ਰੂਰੀ ਚੀਜ਼ ਹੈ। ਸੋ ਇਹ ਧਿਆਨ 'ਚ ਰੱਖਣੀ ਹੈ। ਸੋ ਹੁਣ ਮੈਂ ਦਿਖਾਉਂਦਾ ਬਾਈ ਅੱਗੇ ਤੁਹਾਨੂੰ ਵੈਬਸਾਈਟ ਅਤੇ ਕਿਹੜੇ ਕਿਹੜੇ ਕਾਲਜਿਸ ਨੇ ਵੈਬਸਾਈਟ ਦੇ ਉੱਤੇ ਅਤੇ ਕਿੱਦਾਂ ਕਿੱਦਾਂ ਤੁਸੀਂ ਸਰਚ ਕਰ ਸਕਦੇ ਹੋ। ਆਲਰਾਈਟ ਦੋਸਤੋ, ਸੋ ਇੱਥੇ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਵੈਬਸਾਈਟ ਹੈ ਉਹ ਕੈਨੇਡੀਅਨ ਗਵਰਨਮੈਂਟ। ਜਦੋਂ ਤੁਸੀਂ ਵੀਡੀਓ ਦੇ ਲਿੰਕ 'ਤੇ ਜਾਓਗੇ ਤਾਂ ਉੱਥੇ ਕਲਿੱਕ ਕਰੋਗੇ ਤਾਂ ਉੱਥੇ ਜਿਹੜੀ ਲਿਸਟ ਆਫ ਡੈਜ਼ਿਗਨੇਟਡ ਇੰਸਟੀਟਿਊਸ਼ਨਸ ਜਿਹੜੇ ਨੇ ਉਹਨਾਂ ਦੀ ਲਿਸਟ ਆ ਜੂਗੀ। ਇਹ ਵੈਬਸਾਈਟ ਹੈ ਬਾਈ ਜਿਹੜਾ ਮੈਂ ਲਿੰਕ ਪ੍ਰੋਵਾਈਡ ਕੀਤਾ, ਇੱਥੇ ਕਲਿੱਕ ਕਰੋਗੇ ਤਾਂ ਇਹ ਵੈਬਸਾਈਟ ਖੁੱਲ ਜੂਗੀ ਅਤੇ ਉੱਥੇ ਤੁਸੀਂ ਥੋੜ੍ਹਾ ਜਿਹਾ ਨੀਚੇ ਜਾਓਗੇ ਤਾਂ ਉੱਥੇ ਤੁਹਾਨੂੰ ਆ ਇੱਕ ਲਿੰਕ ਮਿਲੂਗਾ ਜਿੱਥੇ ਲਿਖਿਆ ਹੋਇਆ ਵਿਊ ਲਿਸਟ ਬਾਈ ਪ੍ਰੋਵਿੰਸ ਔਰ ਟੈਰੀਟਰੀ, ਆਹ ਲਿਸਟ ਆਫ ਡੈਜ਼ਿਗਨੇਟਡ ਲਰਨਿੰਗ ਇੰਸਟੀਟਿਊਸ਼ਨਸ ਨੇ ਬਾਈ ਪ੍ਰੋਵਿੰਸ ਔਰ ਟੈਰੀਟਰੀ। ਸੋ ਜੇ ਮੈਂ ਇੱਥੇ ਓਨਟੈਰੀਓ ਪਹਿਲਾਂ ਹੀ ਸਿਲੈਕਟ ਕੀਤਾ ਹੋਇਆ ਇੱਥੇ, ਪਰ ਤੁਸੀਂ ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਉੱਧਰ ਸਰੀ ਵਗੈਰਾ ਵੱਲ ਵੈਨਕੂਵਰ ਵੱਲ ਦੇਖਣੇ ਆ ਤਾਂ ਇੱਥੋਂ ਬ੍ਰਿਟਿਸ਼ ਕੋਲੰਬੀਆ ਚੂਜ਼ ਕਰ ਸਕਦੇ ਹੋ। ਸੋ ਇੱਥੋਂ ਮੈਂ ਹੁਣ ਓਨਟੈਰੀਓ ਸਿਲੈਕਟ ਕੀਤਾ ਤਾਂ ਓਨਟੈਰੀਓ 'ਚ ਤੁਸੀਂ ਇੱਥੇ ਈਵਨ ਤੁਸੀਂ ਕੋਈ ਵੀ ਕਾਲਜ ਇੱਥੇ ਫਿਲ ਕਰ ਸਕਦੇ ਹੋ, ਫਿਲਟਰ ਕਰ ਸਕਦੇ ਹੋ। ਸੋ ਆਹ ਕਾਲਜਿਸ ਦੀ ਲਿਸਟ ਹੈ ਬਾਈ ਇੱਧਰ, ਨੇਮ ਆਫ ਇੰਸਟੀਟਿਊਸ਼ਨ ਉਹਦਾ ਪ੍ਰੋਪਰ ਡੀ ਐਲ ਆਈ ਨੰਬਰ ਹੈ ਅਤੇ ਈਵਨ ਇੱਥੇ ਸਿਟੀ ਵੀ ਦਿੱਤਾ ਹੋਇਆ ਕਿਹੜੇ ਸਿਟੀ 'ਚ ਉਹ ਕਾਲਜ ਹੈ, ਉਹਨਾਂ ਦੇ ਕੈਂਪਸਿਸ ਕਿੱਥੇ ਕਿੱਥੇ ਨੇ। ਅਤੇ ਪਲੱਸ ਜਿਹੜੀ ਮੇਨ ਚੀਜ਼ ਉਹ ਹੈਗੀ ਹੈ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਿੱਤਾ ਹੋਇਆ ਇੱਥੇ, ਪੀ ਜੀ ਡਬਲਿਊ ਪੀ ਐਲੀਜੀਬਲ ਪ੍ਰੋਗਰਾਮ। ਸੋ ਇੱਥੇ ਸਾਰੇ ਪ੍ਰੋਗਰਾਮਸ ਅਤੇ ਉਹਨਾਂ ਦੀ ਲਿਸਟ ਹੈ। ਅਤੇ ਜੇ ਮੈਂ ਇੱਥੇ ਹੰਬਰ ਕਾਲਜ ਸਿਲੈਕਟ ਕਰਾਂ, ਸਪੋਜ਼ ਕਰੋ ਇੱਕ ਐਗਜ਼ਾਮਪਲ ਲੈ ਰਿਹਾ ਮੈਂ, ਹੰਬਰ ਕਾਲਜ 'ਚ ਜੇ ਕਿਸੇ ਨੇ ਆਉਣਾ ਤਾਂ ਹੰਬਰ ਕਾਲਜ ਇੱਥੋਂ ਭਰਿਆ ਤਾਂ ਉਹਨਾਂ ਦੇ ਜਿਹੜੇ ਜਿਹੜੇ ਕੈਂਪਸ 'ਚ ਤੁਸੀਂ ਦੇਖ ਰਹੇ ਹੋ ਐਡਮਿਸ਼ਨ ਲੈਣ ਬਾਰੇ, ਸਪੋਜ਼ ਕਰੋ ਕਿ ਮੇਰਾ ਕੋਈ ਦੋਸਤ ਇੱਥੇ ਔਰੰਜਵੇਲ 'ਚ ਆਉਣਾ ਚਾਹੁੰਦਾ, ਉਹਨਾਂ ਦਾ ਹੰਬਰ ਕਾਲਜ ਦਾ ਇੱਕ ਕੈਂਪਸ ਆ ਉੱਥੇ, ਜਾਂ ਫਿਰ ਇੱਕ ਟੋਰਾਂਟੋ ਲੇਕ ਸ਼ੋਰ 'ਤੇ ਉਹਨਾਂ ਦਾ ਕੈਂਪਸ ਹੈ ਇੱਥੇ ਆਉਣਾ ਚਾਹੁੰਦਾ, ਤਾਂ ਤੁਸੀਂ ਇੱਥੇ ਆਪ ਦੇਖ ਸਕਦੇ ਹੋ ਕਿ ਜਿਹੜੇ ਪੀ ਜੀ ਡਬਲਿਊ ਪੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਉਹ ਇੱਥੇ ਦਿੱਤਾ ਹੋਇਆ। ਯੈਸ, ਠੀਕ ਹੈ, ਸੋ ਮਤਲਬ ਤੁਹਾਨੂੰ ਵਰਕ ਪਰਮਿਟ ਮਿਲੂਗਾ ਇੱਥੇ ਕੋਰਸ ਕਰਨ ਤੋਂ ਬਾਅਦ, ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਕਈ ਕਾਲਜਿਸ ਹੋਣਗੇ ਇੱਥੇ ਜਿਨ੍ਹਾਂ ਦੇ ਬਾਅਦ ਆ ਦੇਖੋ ਜਿਵੇਂ ਆ ਇੱਥੇ ਦਿੱਤੇ ਹੋਏ ਨੇ ਕਈ ਨੋ, ਰਾਈਟ। ਸੋ ਜੇ ਤੁਸੀਂ ਇੱਥੋਂ ਕੋਈ ਕੁਛ ਵੀ ਕਰਦੇ ਹੋ ਤਾਂ ਇਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਅਸਾਈਨ ਨਹੀਂ ਹੋਊਗਾ। ਸੋ ਇਹ ਸੀਗਾ ਬਾਈ ਡੀ ਐਲ ਆਈ ਲਿਸਟ। ਸੋ ਇਹ ਕੈਨੇਡੀਅਨ ਗਵਰਨਮੈਂਟ ਵੈਬਸਾਈਟ ਹੈ ਪ੍ਰੋਪਰ, ਅਤੇ ਇੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਅਤੇ ਈਵਨ ਤੁਸੀਂ ਇੱਥੇ ਸਾਰੇ ਸਟੈਪਸ ਦਿੱਤੇ ਹੋਏ ਨੇ, ਜੇ ਤੁਸੀਂ ਸਟੱਡੀ ਵੀਜ਼ੇ 'ਤੇ ਆਉਣਾ ਉਰੇ ਤਾਂ ਤੁਸੀਂ ਕਿੱਦਾਂ ਆਪਣਾ ਸਕੂਲ ਅਤੇ ਕਾਲਜ ਚੂਜ਼ ਕਰ ਸਕਦੇ ਹੋ ਅਤੇ ਕੀ ਸਟੈਪਸ ਨੇ ਅੱਗੇ ਫੋਲੋ ਕਰਨ ਲਈ, ਕੀ ਡਾਕੂਮੈਂਟਸ ਰਿਕੁਆਇਰਡ ਨੇ। ਸੋ ਇਹ ਆਫਿਸ਼ੀਅਲ ਵੈਬਸਾਈਟ ਹੈ ਕੈਨੇਡਾ ਦੀ ਬਈ, ਠੀਕ ਹੈ। ਓਕੇ, ਪਿੱਛੇ ਆਪਣੇ ਬਜ਼ੁਰਗ ਵੀ ਆ ਰਹੇ ਨੇ, ਦਿਖਾਓ ਇਹਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਬਜ਼ੁਰਗਾਂ ਦੀ ਪਿਕਚਰ ਦਿਓ ਪਿਕਚਰ। ਸੋ ਬਾਈ ਆਹ ਬਾਈ ਦੇ ਬਾਰੇ ਤੁਸੀਂ ਜਾਣਦੇ ਹੋਵੋਗੇ, ਇਹ ਹੈਗਾ ਸਨੀ ਅਰਵਿੰਦਰ ਸਿੰਘ ਚਹਿਲ। ਸੋ ਬਾਈ ਇਹ ਆਪਣਾ ਸਟੂਡੈਂਟ ਆਇਆ ਸੀਗਾ ਉਰੇ, 5 ਸਾਲ ਹੋ ਗਏ ਇਹਨੂੰ, ਅਤੇ ਬਾਈ ਦੀ ਹੁਣ ਪੀ ਆਰ ਦੀ ਫਾਈਲ ਲੱਗੀ ਹੋਈ ਹੈ। ਸੋ ਅਸੀਂ ਵੇਟ ਕਰ ਰਹੇ ਹਾਂ ਬਾਈ, ਪੂਰੇ ਐਕਸਾਈਟਡ ਹਾਂ, ਜਦੋਂ ਬਾਈ ਦੀ ਪੀ ਆਰ ਆ ਗਈ ਤਾਂ ਸਨੀ ਦੇ ਉੱਤੇ ਆਪਾਂ ਇੱਕ ਵਲੋਗ ਬਣਾਵਾਂਗੇ ਅਤੇ ਤੁਹਾਨੂੰ ਪੂਰਾ ਪ੍ਰੋਸੈਸ ਦੱਸਾਂਗੇ ਇਹਦੀ ਪੀ ਆਰ ਦਾ। ਸੋ ਵਲੋਗ ਦਾ ਐਂਡ ਕਰਨ ਜਾ ਰਿਹਾ, ਪਰ ਵਲੋਗ ਦਾ ਐਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ ਜਿਹੜੇ ਦੁਬਾਰਾ ਇੱਕ ਵਾਰ ਜਿਹੜੇ ਡਾਕੂਮੈਂਟਸ ਦੀ ਤੁਹਾਨੂੰ ਲੋੜ ਹੈ ਆਪਣੀ ਫਾਈਲ ਲਾਉਣ ਦੇ ਲਈ, ਆਪਣਾ ਵੀਜ਼ਾ ਲਾਉਣ ਦੇ ਲਈ, ਉਹ ਡਾਕੂਮੈਂਟਸ ਹੈਗੇ ਨੇ। ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ ਕਿ ਤੁਹਾਡਾ ਆਇਲਸ ਕੀਤਾ ਹੋਣਾ ਚਾਹੀਦਾ ਬਾਈ। ਆਇਲਸ 'ਚ ਤੁਹਾਡੇ 6 ਬੈਂਡ ਹਰ ਇੱਕ ਮੋਡਿਊਲ 'ਚ ਆਉਣੇ ਜ਼ਰੂਰੀ ਨੇ, ਉਸ ਤੋਂ ਬਾਅਦ ਹੀ ਤੁਸੀਂ ਆਪਣੀ ਐਪਲੀਕੇਸ਼ਨ ਦਾ ਪ੍ਰੋਸੈਸ ਸ਼ੁਰੂ ਕਰਿਓ। ਸੋ ਤੁਹਾਡੇ ਆਇਲਸ 'ਚ ਜਦੋਂ 6 ਬੈਂਡ ਆ ਗਏ ਤਾਂ ਉਸ ਤੋਂ ਅਗਲੀ ਚੀਜ਼ ਹੈ ਜਿਹੜੀ ਉਹ ਹੈਗਾ ਆਫਰ ਲੈਟਰ। ਸੋ ਬਾਈ ਤੁਹਾਨੂੰ ਆਫਰ ਲੈਟਰ ਚਾਹੀਦਾ ਹੋਊਗਾ ਜਿਹੜਾ ਆਪਣੇ ਕਾਲਜ ਦਾ, ਉਹੀ ਕਾਲਜ ਜਿਹਦਾ ਡੀ ਐਲ ਆਈ ਨੰਬਰ ਹੋਊਗਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ। ਆਫਰ ਲੈਟਰ ਆ ਗਿਆ ਤੁਹਾਡੇ ਕੋਲ, ਉਸ ਤੋਂ ਬਾਅਦ 1 ਸਾਲ ਦੀ ਜਿਹੜੀ ਟਿਊਸ਼ਨ ਫੀਸ ਹੈ ਉਹਦੀ ਤੁਹਾਡੇ ਕੋਲ ਰਸੀਦ ਹੋਣੀ ਜ਼ਰੂਰੀ ਹੈ ਜਿਹੜੀ ਐਪਲੀਕੇਸ਼ਨ 'ਚ ਤੁਸੀਂ ਲਾਓਗੇ। ਚੌਥੀ ਚੀਜ਼ ਜਿਹੜੀ ਹੈ ਉਹ ਹੈਗੀ ਹੈ ਜੀ ਆਈ ਸੀ ਸਰਟੀਫਿਕੇਟ ਜਿਹੜਾ ਤੁਸੀਂ ਬਾਏ ਕਰਨਾ ਸਕੋਸ਼ੀਆ ਬੈਂਕ ਤੋਂ, ਵੈਸੇ ਜ਼ਿਆਦਾਤਰ ਸਾਰੇ ਬਾਏ ਕਰਦੇ ਹੁੰਦੇ ਆ। ਅੱਛਾ, ਚਲੋ ਕੋਈ ਗੱਲ ਨਹੀਂ, ਠੀਕ ਹੈ। ਸੋ ਤੁਹਾਡੇ ਕੋਲ ਜੀ ਆਈ ਸੀ ਸਰਟੀਫਿਕੇਟ ਆ ਗਿਆ, ਉਹ ਲਾਉਣਾ ਜ਼ਰੂਰੀ ਹੈ ਐਪਲੀਕੇਸ਼ਨ 'ਚ। ਅਤੇ 1 ਹਫ਼ਤਾ ਪਹਿਲਾਂ ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਲਾਉਣੀ ਹੈ ਉਸ ਤੋਂ 1 ਹਫ਼ਤਾ ਪਹਿਲਾਂ ਤੁਹਾਡਾ ਮੈਡੀਕਲ ਐਗਜ਼ਾਮ
ਉਹ ਲੱਗੂਗਾ ਵਿੱਚ ਬਾਈ। ਹੋ ਗਏ ਸੀ ਪੁਆਇੰਟਸ ਪੂਰੇ ਸਾਰੇ? ਆਈਲੈਟਸ ਦਾ ਪ੍ਰੂਫ ਰਹਿ ਗਿਆ ਬਾਈ, ਆਈਲਟਸ ਹੋ ਗਿਆ, ਪੰਜ ਨੇ ਆਪਣੇ, ਚਾਰ ਹੋਏ ਆ। ਇਹ ਤਾਂ ਕਹਿੰਦਾ ਨਕਲ ਵੀ ਅਕਲ ਨਾਲ ਹੀ ਵੱਜਦੀ ਹੁੰਦੀ ਹੈ, ਐਵੇਂ ਥੋੜੀ ਆ। ਸੋ ਬਾਈ ਇਹ ਸੀਗਾ ਅੱਜ ਦਾ ਵਲੌਗ SDS ਪ੍ਰੋਗਰਾਮ ਦੇ ਉੱਤੇ, ਅਤੇ ਹੌਲੀ ਹੌਲੀ ਮੈਂ ਅਗਲੇ ਵਲੌਗ ਲੈ ਕੇ ਆ ਰਿਹਾ ਸਟੱਡੀ ਦੇ ਰਿਲੇਟਡ, ਕਿਹੜੇ ਕਿਹੜੇ ਕੋਰਸਿਸ ਤੁਸੀਂ ਕਰ ਸਕਦੇ ਹੋ ਇੱਥੇ, ਕਿਹੜੇ ਕਿਹੜੇ ਕਾਲਜਿਸ ਵਧੀਆ ਨੇ ਉਰੇ, ਕਿਹੜੇ ਟੌਪ ਕਾਲਜਿਸ ਨੇ ਉਰੇ। ਸੋ ਆਪਾਂ ਹੌਲੀ ਹੌਲੀ ਲੈ ਕੇ ਆ ਰਹੇ ਹਾਂ, ਪਰ ਦਰਸ਼ਕਾਂ ਨੂੰ ਬਹੁਤ ਕਾਹਲੀ ਹੈਗੀ ਹੁਣ, ਬਾਹਲੀ ਕਾਹਲੀ ਮੁਕਰ। ਸੋ ਇਹ ਸੀਗਾ ਮੇਰਾ ਅੱਜ ਦਾ ਵਲੌਗ, ਅਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ, ਅਤੇ ਬਾਈ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। ਸਨੀ ਕੁਛ ਕਹਿਣਾ ਚਾਹੇਗਾ ਬਾਈ? ਨਾ ਜੀ ਪਤਾ। ਆਲਰਾਈਟ ਬਾਈ, ਸੀ ਯੂ ਇਨ ਦ ਨੈਕਸਟ ਵੀਡੀਓ। ਬਾਈ ਐਕਸ਼ਨ ਚੰਗੀ ਤਰ੍ਹਾਂ ਨਹੀਂ ਹੋਇਆ ਦੁਬਾਰਾ। ਕੈਮਰਾਮੈਨ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਅਮਨ ਧਾਲੀਵਾਲ, ਅਤੇ ਵੈਲਕਮ ਟੂ ਮਾਈ ਵਲੌਗ। ਕੀ ਸਟੂਡੈਂਟ ਡਾਇਰੈਕਟ ਪਾਰਟਨਰਸ਼ਿਪ ਪ੍ਰੋਗਰਾਮ, ਸੋਰੀ SDS ਹੈਗਾ ਬੇਸਿਕਲੀ, SDS ਪ੍ਰੋਗਰਾਮ ਜਿਹੜਾ ਉਹ ਹੈਗਾ ਸਟੂਡੈਂਟ। ਬਾਈ ਕਿੱਥੋਂ ਆ ਗਿਆ ਯਾਰ? ਓਕੇ, ਵਨ ਮੋਰ ਰੀਟਿੰਗ। ਤੁਹਾਨੂੰ ਆਫਰ ਲੈਟਰ ਚਾਹੀਦਾ ਹੋਊਗਾ, ਇੱਕ ਪਰਚੀ ਪਰਚੀ ਭੁੱਲ ਜਾਣਾ ਕਿ ਸੋਰੀ ਚੋਰ ਪਰਚੀ ਆ। ਵੀਡੀਓ ਕਿੱਥੇ ਸੀਗਾ? ਇੱਥੇ ਸੀਗਾ, ਹਾਂਜੀ। ਬਸ ਬਸ ਬਾਹਲੇ ਦੇਖਣਾ, ਜਿਹੜਾ ਕਿ ਇੱਥੇ ਸਟੂਡੈਂਟ ਆਇਆ ਸੀ, ਧੁੱਪ ਥੋੜ੍ਹੀ ਪੈ ਰਹੀ ਉੱਪਰੋਂ। ਬਾਈ ਕੀ ਕਰ ਰਿਹਾ ਸ਼ੈਡੋ ਮੈਨ? ਥੋੜ੍ਹੀ ਉੱਪਰ ਧੁੱਪ ਨੂੰ ਉਹ ਕਰੋ। ਜਿਹੜਾ PWGP PGWP ਪੋਸਟ ਗ੍ਰੈਜੂਏਟ ਵਰਕ ਪਰਮਿਟ।